مدنيين لأخيه يسد اللاوي مصمى بيالين وبنوها بطولين من والدتها والسبتاي والشبلاي وهما ونجل زكي ما بسجاده وبالباكره والصادق حقا وبموسى ورزا وتقيا ونقيا وعمز الاسكر والهجاة القائم بالحق الذي يزرب مصائف بقمزلين متقبل بقبولين حسن ربات وانا بيلين بيلين بيلي يا صاحب زمان ودركنا بحق دم الله فضل الشهداء اللهم صل على محمد وآل محمد صلوات نعرہ تکبیر نعرہ تکبیر نعرہ رسالت نعرہ رسالت نعرہ حیدری نعرہ حیدری صلوات بابا زید بلند کائنات دا خالق تہاڈا ٹر رہا منظور فرماوے میرے بھائی دا صفحہ ماتم وچھایا اپنی بارگاہ وچ قبول فرماوے ہر مومن موالی نو مولا ہر تکلیف پریشانی تو محفوظ فرماوے جن جن مومنا میرے ذمے دعائیں لائیوں ان امام حسین دے صدقے اپنی بارگاہ وچ منظور فرماوے میں حقیر دی ڈپٹی اپنی بارگاہ وچ قبول فرماوے سارے بارویں ہادی دا جل ظہور فرماوے کربل جسے کہتے ہیں وہ جنت کی گلی ہے سلامت رہو بھائی زندگیوں کو مولا حسین کو سلامت رکھے سخی بادشاہ کو ننگ لاوے میں بسم اللہ کروں کربل جسے کہتے ہیں وہ جنت کی گلی ہے اس دشت کی آغوش میں وہ تقدیر پلی ہے وجہ انسان کی شہرگ میں خدا ڈھونڈنے والوں توحید کی شہرگ میں تو حسین ابن علی ہے سلامت رہو بھائی مولا حسین تو سلامت رکھ توحید کی چاہت ہے تو پھر کر وہ بلا چل توحید کی چاہت ہے تو پھر کر وہ بلا چل ورنہ یہ کلی کھلی ہے نہ کھل کے کھلے گی وہاں توحید ہے مسجد میں نہ مسجد کی صفوں میں توحید تو شبیر کے سجدے سے ملے گی زندگی بہت والی مولا حسین تو سلامت رکھیں امام زمانہ تو رنگ لاوے میرے ماد میرے تو بہت کئی درجے اچھے پڑھن والے مولا دے مدہ خان تشریف فرما ہے ہر کہیں تھوڑی تھوڑی ڈپٹی دے نہیں اجازت ہوئے تو میں بھی تھوڑی جی ڈپٹی دے لوں سلوان سارے رل کے پڑھو اعوذ باللہ من الشیطان الرجیم بسم اللہ الرحمن الرحیم الحمدللہ رب العالمین الصلاة والسلام على اشرف الانبياء والمرسلين والصلوات وختم النبيين
وما ارسلناك الا رحمة للعالمين. بلند صلوات عابد کو رات رو آ گئے دربار شام شالا وستے رہو سوائے غم میں حسین کوئی غم نہیں کہ میں تھوڑا ایک لمحہ نہیں ضائع کرنا بس میرے پاس سے ایک مچوار وین پڑا بسم اللہ کرا زندگی دراز ہوئی حسین راضی ہوئی بسم اللہ عابد کو رات رو آ گئے دربار شام بسم اللہ کرا میں بسم اللہ کرا حسین راضی ہونے بھائی حسین دی ماں راضی ہونے میں بسم اللہ کرا میں بسم اللہ کرا نہ ہوئے آشام نہ رلے نالی دیاں دیاں واہ بھائی واہ واہ بھائی واہ واہ بھائی واہ بسم اللہ کرا میں بسم اللہ کرا میں بسم اللہ کرا عابد کو رات رو آ گئے ہو دربار شام دے سفر تنگ جائے وہ بازار شام واہ بھائی واہ واہ بھائی واہ واہ بھائی واہ حسین راضی ہونے بھائی حسین دی ماں راضی ہونے میں بسم اللہ کرا میں بسم اللہ کرا میں بسم اللہ کرا سلامت رہو بھائی سننا زندگی ساری وہ نروار شام واہ بھائی واہ واہ بھائی واہ بسم اللہ کرا میں بسم اللہ کرا سلامت رہو بھائی حسین راضی ہونے بھائی حسین دی ماں راضی ہونے میں بسم اللہ کرا میں بسم اللہ کرا سالم پائی گئی وہ جائیں دی با دے عباس دے لوٹ کے چادر نو لاکھ جید منائی واہ بھائی واہ واہ بھائی واہ انہیں ہاتھ بن جائیں جی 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 نہ کرنا بابا جی نہ کرنا جی نہ کرنا بابا جی زمان سا جی ہے نا جی بسم اللہ جی بسم اللہ کر جی بسم اللہ جی بسم اللہ کر نصیب کربل نسل مکائی گئی وہ جیندی بادیں عباس دیں لوٹ کے چادر نو لکھ وے چید واہ بھائی واہ واہ بھائی واہ واہ بھائی واہ میں بسم اللہ کرا سائن راضی ہوئی پتنہ دی حیاتی ہوئی جی نہ کر بابا جیندے ہتھ میں چھپا کے وہ ہتھ گڑیاں چھتری شہر پھرائی گئی وہ ناماد کول نہ کول بھیراواں کلی شام دفان کرائی واہ بھائی واہ واہ بھائی واہ واہ بھائی واہ حسین راضی ہونے بھائی حسین دی ماں راضی ہے میں نہ کرا بابا میں نہ کرا جی میں لکھ فری پڑا میں بسم اللہ کرا میں بسم اللہ کرا جتنے مومن حسین دی مان مکان دے بنایا کدی گھر روندا ٹر پیا کر
ਜਿਹੜੀ ਦੀਵਾਰ ਰੋਂਦਾ ਟੁਰਿਆ ਲੋਕ ਪੁੱਛਣੀ ਕਿਉਂ ਵਧਰੋ ਨੇ ਰੋ ਕੇ ਆਖੇ ਉਸ ਗਰੀਬ ਨੂੰ ਵਧਰੋਂਦਾ ਜਿਹਦੀ ਲਾਸ਼ ਤੇ ਬਹਿਣਾ ਨਹੀਂ ਰੋਣੀਆਂ। ਵਾਹ ਬਈ ਵਾਹ ਵਾਹ ਬਈ ਵਾਹ ਵਾਹ ਬਈ ਵਾਹ ਸਹਿਣ ਰਾਜ਼ੀ ਹੋਈ ਮੈਨੂੰ ਘਰ ਬਾਬਾ ਮੈਂ ਬਿਸਮਿਲਾ ਕਰਾਂ ਮੈਂ ਬਿਸਮਿਲਾ ਕਰਾਂ ਮੈਂ ਬਿਸਮਿਲਾ ਕਰਾਂ ਏਡੇ ਵੱਡੇ ਮਜਮੇ ਜਿਹੜਾ ਬੰਦਾ ਹੈਰਾਨ ਹੋ ਕੇ ਵੀ ਆਵੇ ਅੱਜ ਹੁਸੈਨ ਦਾ ਵਾਸਤਾ ਹੀ ਥਾਈ ਬਹਿ ਕੇ ਇੱਕ ਵਾਰੀ ਬਾਜ਼ਾਰ ਸ਼ਾਮ ਚ ਵੇਖ ਜਿੱਥੇ ਅਲੀ ਦੀ ਧੀ ਕਾਤਲਾਂ ਚ ਕੜੀਆਂ ਪਾ ਕੇ ਦੱਸਿਆ ਏ ਜੋ ਰੋਈਂਦਾ ਕਿਵੇਂ ਨਹੀਂ ਰੋਵਣਾ ਦਾ ਅਕਬਰ ਦੀ ਜਵਾਨੀ ਨੂੰ ਨਰੋ ਹੁਸੈਨ ਦੀਆਂ ਤੇਰਾਂ ਜ਼ਰਬਾਂ ਨਰੋ ਅੱਬਾਸ ਤੇ ਬਾਜ਼ਵਾਂ ਨਰੋ ਮਗਰ ਮਿੰਨਤ ਕਰੇਂਦਾ ਜਦਾਂ ਅਲੀ ਦੀ ਧੀ ਦੇ ਬੁਰਕੇ ਦੀ ਗੱਲ ਆਵੇ ਜ਼ਰੂਰ ਉਹਨਾਂ। ਵਾਹ ਬਈ ਵਾਹ ਵਾਹ ਬਈ ਵਾਹ ਵਾਹ ਬਈ ਵਾਹ ਸੈਣ ਹੱਥ ਨਹੀਂ ਬਣਨੇ ਬਾਈ ਮੈਂ ਲੱਖ ਵਾਰੀ ਬਣਾ ਮੈਂ ਬਿਸਮਿਲਾ ਕਰਾਂ ਮੈਂ ਜੀ ਜੀ ਨੌਕਰ ਹਾਂ ਬਾਬਾ ਮੈਂ ਨੌਕਰ ਹਾਂ ਮੈਂ ਬਿਸਮਿਲਾ ਕਰਾਂ ਮੈਂ ਬਿਸਮਿਲਾ ਕਰਾਂ ਮੈਂ ਬਿਸਮਿਲਾ ਕਰਾਂ ਮੈਂ ਬਿਸਮਿਲਾ ਕਰਾਂ ਤੂੰ ਤਾਂ ਰੋ ਰੋ ਕੇ ਥੱਕ ਪਈਆਂ ਏ ਮੈਂ ਉਸ ਮਾਸੂਮ ਦਾ ਵੈਣ ਪਿਆ ਪੜਦਾ ਜਿਹੜਾ ਇੱਕ ਨਹੀਂ ਦੋ ਨਹੀਂ 40 ਸਾਲ ਰਾਤ ਰੁਨਾ ਏ ਅਜ਼ਮਤ ਹੁਸੈਨ ਦੀ ਕਸਮ ਬਾਜ਼ਾਰ ਸ਼ਾਮ ਚ ਰਾਤ ਰੋਂਦੋ ਅੱਜ ਦਾ ਹਿੰਦਾ ਦੇ ਦਰਵਾਜ਼ੇ ਤੇ ਆ ਬੈਠਾ ਹੈ ਰਮਲਾ ਦਾ ਗੁਜ਼ਰ ਹੋਇਆ ਮਾਂ ਦੇ ਕੋਲ ਆਇਆ ਦੀ ਅੰਮਾ ਫਾਖਰਾ ਲਿਬਾਸ ਲਹਾ ਮੈਲਾ ਲਿਬਾਸ ਪਾ ਤੈਨੂੰ ਬਾਜ਼ਾਰ ਚ ਮੈਂ ਮੌਜਾ ਵੇਖਾਵਾਂ ਆਦੀਏ ਕਿਹੜਾ ਮੌਜਾ ਰੋ ਕੇ ਆਦੀਏ ਇੱਕ ਕਹਿੰਦੀਏ ਰੋਂਦਾ ਰਾਤੇ। ਵਾਹ ਬਈ ਵਾਹ ਵਾਹ ਬਈ ਵਾਹ ਵਾਹ ਬਈ ਵਾਹ ਵਾਹ ਬਈ ਵਾਹ ਮਾਂ ਦੇ ਕਿਆ ਦੀ ਅੰਮੇ ਬਾਗੀਆਂ ਦਾ ਤਮਾਸ਼ਾ ਨਹੀਂ ਵੇਖਣਾ ਰੋ ਕਿਆ ਦੀ ਅੰਮਾ ਗੁਨਾਗਾਰ ਪਈ ਹੋਣੀ ਉਹਨਾਂ ਨੂੰ ਬਾਗੀ ਨਾ ਛੱਡ ਉਹ ਤਾਂ ਕੋਈ ਏਡੇ ਪਰਦਾਦਾਰ ਚਾਦਰੀ ਕੋਈ ਨਹੀਂ ਉਹ ਆਦੀ ਪਰਦਾ ਆਦੀਏ ਕਿਵੇਂ ਦਾ ਪਰਦਾ ਆਦੀਏ ਕਬੇ ਦੀ ਕੰਢ ਤੇ ਮੱਥਾ ਰੱਖੀ ਵਧੀਆਂ ਨੇ ਜਿਹੜੇ ਪੁੱਤਰ ਪੈ ਲੱਗਦੇ ਨੀ ਨਕਾਈ ਨਹੀਂ ਆਦੀ ਮੈਂ ਜ਼ਖਮੀ ਆ। ਵਾਹ ਬਈ ਵਾਹ ਵਾਹ ਬਈ ਵਾਹ ਵਾਹ ਬਈ ਵਾਹ ਹੁਸੈਨ ਰਾਜ਼ੀ ਹੁਣੇ ਬਈ ਹੁਸੈਨ ਦੀ ਮਾਂ ਜੀ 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 ਮੈਂ ਨੌਕਰ ਜੀ ਨੌਕਰ ਬਾਬਾ ਜੀ ਨੌਕਰ ਜੀ ਮੈਂ ਲੱਖ ਵਾਰੀ ਬਣਾ ਮੈਂ ਨੌਕਰ ਬਾਬਾ ਰੋ ਕੇ ਆਦੀ ਅੰਮਾ ਤੈਨੂੰ ਅਗਲੀ ਗੱਲ ਦੱਸਾਂ ਤੂੰ ਕਬਰ ਚ ਰੋਸੇ ਆਦੀਏ ਕਿਹੜੀ ਗੱਲ ਆਦੀ ਅੰਮਾ ਕਾਰੀ ਤਾਂ ਮੈਂ ਬਹੁਵੇਂ ਕਹਿਣ ਪਰ ਬਾਜ਼ਾਰ ਚ ਅਜੀਬ ਕਾਰੀ ਵੇਖ ਆਈਆਂ ਦਾੜੀ ਕੋਈ ਨਹੀਂ ਨੇਜ਼ੇ ਤੇ ਕੁਰਾਨ ਵਧੇ ਪੜ੍ਹਦੇ ਨੇ ਅੱਲਾ ਜਾਣਦਾ ਨੇਜ਼ੇ ਤੇ ਕੁਰਾਨ ਵਧੇ ਪੜ੍ਹਦੇ ਨੇ ਅੰਮਾ ਮੈਂ ਟੁਰਦੀ ਉਸ ਕਾਰੀ ਦੇ ਕੋਲ ਗਈਆਂ ਮੈਂ ਸਾਂਗ ਚ ਹੱਥ ਪਾਇਆ ਮੈਂ ਆਖਿਆ ਕੁਰਾਨ ਤਾਂ ਸੋਹਣਾ ਪੜ੍ਹਿਆ ਇਹ ਦੱਸਾਂ ਤੇਰੇ ਨਾਂ ਗਏ ਮੈਨੂੰ ਆਪਣਾ ਨਾਂ ਦੱਸਿਆ ਸੁ ਮੈਂ ਆਖਿਆ ਬਾਬੇ ਦਾ ਨਾਂ ਕੇ ਮੈਨੂੰ ਬਾਬੇ ਦਾ ਨਾਂ ਦੱਸਿਆ ਸੁ ਮੈਂ ਹੱਥ ਬੰਨ ਕੇ ਆਖਿਆ ਨਰਾਜ਼ ਹੋਏ ਤਾਂ ਆਪਣੀ ਮਾਂ ਦਾ ਨਾਂ ਦੱਸਾ ਜਿਸਲੇ ਮਾਂ ਦਾ ਨਾਂ ਪੁੱਛਿਆ ਅੱਖੀ ਬੰਦ ਕਰਕੇ ਰੋਵੇ ਲੱਗ ਗਈ ਹੈ ਮੈਂ ਆਖਿਆ ਰੋਂਦਾ ਕਿਉਂ ਹੈ ਦੱਸਦਾ ਕਿਉਂ ਨਹੀਂ ਅੱਜ ਦੱਸਾ ਪਰ ਜਾ ਚੰਗੀ ਗਾਈ ਨਹੀਂ ਮੈਂ ਆਖਿਆ ਇਸ਼ਾਰੇ ਨਾਲ ਚ ਦੱਸਾਂ ਤੇਰੀ ਮਾਂ ਦਾ ਨਾਂ ਕੇ ਹੌਸਲੇ ਰੋ ਗਿਆ ਦਾ ਯਾਰ ਨਮਾਜ਼ੀ ਨਮਾਜ਼ ਪੜ੍ਹਨ ਤੋਂ ਬਾਅਦ ਜਿਹਦੇ ਨਾਂ ਦੀ ਤਸਵੀ ਪੜ੍ਹਦਾ ਉਹ ਮੇਰੀ ਮਾਂ ਮੈਂ ਕਿਹਾ ਮਾਂ ਤਸਵੀ ਆਲੀਏ ਦੀਆਂ ਬਾਜ਼ਾਰ ਚ ਪੱਥਰ ਵਧੀਆਂ। ਵਾਹ ਬਾਈ ਵਾਹ ਹੁਣ ਰੋਂਦੇ ਹੋ ਜਿਵੇਂ ਹੱਥ ਬਣਦਾ ਹੈ ਜੀ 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 ਮੈਂ ਲੱਖ ਵਾਰੀ ਬਣਾ ਮੈਂ ਨੌਕਰ ਬਾਬਾ ਮੈਂ ਨੌਕਰ ਜੀ ਮੈਂ ਨੌਕਰ ਜੀ ਮੈਂ ਨੌਕਰ ਜੀ ਮੈਂ ਨੌਕਰ ਬਾਬਾ ਜੀ ਹਿੰਦਾ ਰੋ ਗਿਆ ਰਮਲਾ ਰੋ ਕੇ ਆਂਦੀ ਅੰਮਾ ਜਲਦੀ ਆ ਉਹ ਰਾਤ ਰੋਵਣ ਵਾਲਾ ਸਾਡੇ ਦਰਵਾਜ਼ੇ ਤੇ ਆਇਆ ਬੈਠਾ ਅਜ਼ਮਤ ਹੁਸੈਨ ਦੀ ਕਸਮ ਬਾਬਾ ਹਬੀਬ ਸ਼ਾਹ ਜੀ ਹਿੰਦਾ ਚਾਦਰ ਨਹੀਂ ਸੰਭਲੀ ਚਾਦਰ ਹੱਥਾਂ ਦੇ ਰਹਿ ਗਈ ਸੱਜਾ ਤੇ ਗੋਲ ਆਈਏ ਦੋਵੇਂ ਹੱਥ ਮੱਥੇ ਤੇ ਰਹਿ ਕੇ ਆਂਦੀ ਕਹਿੰਦੀ ਮੇਰਾ ਸਲਾਮ ਹੋਈ ਅੱਖਾਂ ਸਾਫ ਕਰ ਗਿਆ ਤਾਂ ਲੈ ਕੇ ਸਲਾਮ ਤਾਂ ਸਮਝੀ ਆਈ ਬੁਰਕਾ ਕਿਉਂ ਨਹੀਂ ਹੋ ਪਾਇਆ ਹਿੰਦਾ ਰੋ ਕੇ ਆਦੀਏ ਮੈਨੂੰ ਬੁਰਕੇ ਦੱਸੇ ਨਾ ਉਹ ਤੇਰੀਆਂ ਕੋਠ ਨਹੀਂ ਲੱਗਦੀ ਜਿਨ੍ਹਾਂ ਦੀ ਚਾਦਰੀ ਕਾਈ ਨਹੀਂ ਬਾਜ਼ਾਰ ਚ ਪੱਥਰ ਵਧੀਆ। ਵਾਹ ਬਈ ਵਾਹ ਵਾਹ ਬਈ ਵਾਹ ਸੈਨ ਰਾਜ਼ੀ ਨੇ ਹੁਸੈਨ ਦੀ ਮਾਂ ਰਾਜ਼ੀ ਨੇ ਮੈਂ ਨੌਕਰਾਂ ਬਾਬਾ ਮੈਂ ਨੌਕਰਾਂ ਮੈਂ ਨੌਕਰਾਂ
ਮੈਂ ਨਾ ਕਰਾਂ ਬਾਬਾ ਮੈਂ ਨਾ ਕਰਾਂ ਸੈਦ ਰੋ ਕਹਿੰਦਾ ਮਲਕਾ ਸ਼ਾਮ ਨਾਰਾਜ਼ ਨੋਵੇਂ ਤਾਂ ਇੱਕ ਵਾਰੀ ਸਲਾਮਤ ਵਾਲਾ ਉਸ ਲਹਿੰਦਾ ਦੂਜੇ ਪਾਸੇ ਮੂੰਹ ਕਰ ਗਿਆ ਦੀ ਗੈਂਦੀ ਜ਼ਖਮੀ ਨੋਵਿਆ ਮੈਂ ਤੈਨੂੰ ਚਾਬਕ ਮਰਵਾਵਾਂ ਇਸ ਚਾਬਕ ਦਾ ਨਾਮ ਲਈਆ ਉਦੋਂ ਮਸੂਮਾ ਜ਼ਮੀਨ ਤੋਂ ਉੱਠੀਏ ਛੋਟੇ ਛੋਟੇ ਹੱਥ ਬਣ ਗਿਆ ਦੀ ਮਾਈ ਉਹਨੂੰ ਨਾ ਮਾਰ ਜਿਤਨਾ ਮਾਰਨਾ ਹੋਈ ਮੈਨੂੰ ਮੈਂ ਦਾਗੇ ਦੋ ਬਿਨਾ ਮਰਾਈ ਵਧੀਆ ਇੱਕੋ ਬਚਿਆ ਤੇਰੇ ਦਰਵਾਜ਼ੇ ਤਾਈ ਸਜਾਦ ਰੋ ਕਿਆ ਦੇ ਮਲਕਾ ਸ਼ਾਮ ਆਖੇ ਤਾਂ ਤੈਨੂੰ ਕਹਾਣੀ ਸੁਣਾਵਾਂ ਆਦੀਏ ਸੁਣਾ ਕਹਾਣੀ ਰੋ ਕਿਆ ਦੇ ਇੱਕ ਬਾਦਸ਼ਾਹ ਆਈ ਉਹਦਾ ਇੱਕ ਪੋਤਰ ਆਈ ਏਡਾ ਨਫੀਸ ਆਈ ਕਲਮ ਬਗੜਿਆ ਹੱਥਾਂ ਦੇ ਛਾਲੇ ਬਣਵਾਉਂਦੇ ਆਏ ਉਸਲੇ ਜਲਦੀ ਨਾ ਚਾਦਰ ਸਾਟ ਰੱਖ ਗਿਆ ਦੀ ਕਈ ਹੋਰ ਸੁਣਾਏ ਤੇ ਮੇਰੇ ਬਾਦਸ਼ਾਹ ਬਿਸਮਿਲ੍ਲਾ ਕਰਾਂ ਕਈ ਹੋਰ ਸੁਣਾ ਤਾਂ ਮੇਰੇ ਬਾਦਸ਼ਾਹ ਦੀ ਗੱਲ ਹੈ ਰੋ ਕਿਆ ਤਾਂ ਇਸ ਤੋਂ ਵੱਡੀ ਕਿਹੜੀ ਸੁਣਾਵਾ ਏਡਾ ਗਜੂਰ ਆਈ ਕਨੀਜ਼ਾਂ ਦੀ ਆਵਾਜ਼ ਨਹੀਂ ਸੁਣ ਸਕਦਾ ਉਹਦੀ ਕਨੀਜ਼ ਆਈ ਜਿਹੜੀ ਸੁਬਹ ਸੁਬਹ ਨੂੰ ਜੁੱਤੀਆਂ ਸਾਫ਼ ਕਰਕੇ ਪਵਾਈਂਦੀ ਆਈ ਉਹ ਗਜੂਰ ਦੁਆ ਦੇ ਹੱਥ ਉਠਾ ਗਿਆ ਦਾਈ ਅੱਲਾ ਤੈਨੂੰ ਸ਼ਹਿਜ਼ਾਦੀ ਬਣਾਵੇ ਸ਼ਹਿਜ਼ਾਦੀ ਬਣ ਵਜੇ ਤਾਂ ਮੇਰੀ ਗੱਲ ਯਾਦ ਰੱਖੇ ਤੇਰੇ ਦਰਵਾਜ਼ੇ ਤੇ ਕੋਈ ਕਹਿੰਦੀ ਆਵੇ ਉਹਨੂੰ ਚਾਬਕ ਨਾ ਮਾਰ ਉਸਲੇ ਕਦਮਾਂ ਤੇ ਜਾਣ ਗਿਆ ਦੀ ਮੈਂ ਭੁੱਲਦੀ ਆ ਯਾ ਤੂੰ ਸਜਾਦ ਆਦਾ ਮੈਨੂੰ ਸੁਣਾ